भाई पूरिया ते भाई चूहड़ दोवें एक पिंड दे चौधरी सन। श्री गुरु अर्जन देव जी का श्रेष्ठ जस सुन के गति की अभिलाषा उत्पन्न हुई। श्रद्धा धार के गुरु जी दे द्वारे ते आए, हाथ जोड़ के शुभ दर्शन किते, चरण कमलों ते वंदना कीती अते समर्था अनुसार गुरु जी दे अगे पेट अर्पण कीती। आग्या पा के अगे बैठ गए ते पुछण वास्ते बेनती कीती, हे कृपालु गरीब निवास, इंतजार करद्यां काफ़ी समा बीत गया है, आउण नू चित विच चाहुंदे रहे, अनेक प्रकार दे काम सन, हुण आप जी दी साडे ते मेहर होई है, असी हुण दोवें शरदा धारण करके तुहाडी शरण विच आए हाँ। जिहड़ी पिंड दी चौधरता अधिकार करदे हाँ उस विच असी बहुत झूठ कमाउंदे हाँ, हे गुरु जी साडा किवें उधार होवेगा, असी तुहाडा उपदेश सुनना चाहते हाँ। श्री गुरु अर्जन देव जी जिन्हों का जस बड़ा उज्जल है, उन्होंने अपने सिखां दीयां बेनतियां सुन के कृपा की, अपने शुभ मुख तो बचन किया, झूठ क्रोध अते हंकार छड़ दिओ, झूठ बराबर कोई पाप नहीं है, झूठ बोलण नाल शुभ गति प्राप्त नहीं हुंदी। कलयुग विच झूठ नूं आगू कहिंदे हन, झूठ विकारां दी राजधानी है, जिहड़े नेम नाल झूठ नहीं बोलदे हन ओह सौखे ही मुक्ति प्राप्त कर लैंदे हन। गुरसिख भुल के भी झूठ ना बोले ओह फिर भविख विच दुखी नहीं हुंदा। गुरु जी पासों सुन के फिर पूरिया बोलिया, झूठ तो बगैर चौधर नहीं चलती, झूठ बगैर गुजारा नहीं हुंदा, अनेकां झगड़े आ पैणगे। यह सुन के श्री गुरु अर्जन देव जी कृपालू जी ने कहा, अपने नगर विच धर्मशाला बनाओ अते कथा कीर्तन दी रीति चलाओ, गुरु दा शब्द सुनो अते गायन करो, दोवें समय उत्थे जाओ अते चार चार घड़ियां प्रेम करके ठहरो, गुरबाणी दी कथा सुनो अते इक चित हो के प्रेम रखो। सारे दिन जड़ा झूठ कमाउंदे हो धर्मशाला विच आ के लिखाओ, एक महीने तक सारे कागजां नूं इकट्ठा करो ते भले ढंग नाल उस ते विचार करके निर्धारित करो, जदों मस्सिआं नूं तुसीं आओ तां उह कागज़ अपने नाल लियाओ, महीने विच जिन्ने भी झूठ बोले हन उह सारे मिल के सुनाओ, जिहड़े पुन करो सो भी लिख लवो, ਉਹ ਵੀ ਸਾਰੇ ਆ ਕੇ ਕਹਿ ਕੇ ਸੁਣਾਓ। ਇਹ ਉਪਦੇਸ਼ ਸੁਣ ਕੇ ਅਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਕੁਝ ਦਿਨ ਰਹਿ ਕੇ ਆਪਣੇ ਨਗਰ ਵਿੱਚ ਚਲੇ ਗਏ। ਜਿਵੇਂ ਗੁਰੂ ਜੀ ਨੇ ਕਿਹਾ ਸੀ ਉਸ ਤਰ੍ਹਾਂ ਧਰਮਸ਼ਾਲਾ ਬਣਾਈ ਅਤੇ ਦੋਵੇਂ ਸਮੇਂ ਕੀਰਤਨ ਹੁੰਦਾ ਸੀ, ਜੋ ਵੀ ਝੂਠ ਬੋਲਦੇ ਸਨ ਉਹ ਧਰਮਸ਼ਾਲਾ ਵਿੱਚ ਜਾ ਕੇ ਲਿਖਾ ਦਿੰਦੇ ਸਨ ਅਤੇ ਸਤਸੰਗਤ ਵਿੱਚ ਸ਼ਰਮਸਾਰ ਹੁੰਦੇ ਸਨ। फिर जब झूठ बोलन लगते सन तो हिरदे विच विचार करते सन कि अगे की कहिए, कदी हट जाते सन अते कदी झूठ बोल देंदे सन, फिर चल के गुरु जी की हजूरी विच आ गए, शर्मसार हो के सुनाउण लगे, दोवें गुरु जी के हुक्म दे वस विच सन, कागज उत्ते जो भी लिखिया सी सारा सुना दिता, बाद विच बहुत पछताए। जद 6 महीने बीत गए तो सारा झूठ छड्या गया, एक तो मनुखां विच उन्हां दी वड्याई वध गई, गुरु की सभा विच गुरु जी दे अगे दोबारा शर्मिंदा ना होइए, इस करके एक बार झूठ बोलना छड दिता, भले काम करन विच रुचि लग गई, गुरु उपदेश अते नाम नाल लिव लग गई, भले रस्ते पै गए तो बुद्धि आ गई, प्रभु का डर करके बुरियाई छड़ दित्ती, सतसंगत विच मिल के जन्म सुधारदे सन अते सतगुरु जी दे द्वारे बहुत देर तक रहिंदे सन, सेवा विच प्रेम नाल लग जांदे सन, अंत नूं मुक्ति प्राप्त हो गई। इसे तरह एक बार भाई पैड़ा जी अते भाई दुर्गा जी गुरु जी दे पास आए, दोवां ने आ के
ਗੁਰੂ ਜੀ ਦੇ ਅੱਗੇ ਸੀਸ ਨਿਵਾਏ, ਸਾਹਮਣੇ ਬੈਠ ਕੇ ਬੇਨਤੀ ਕੀਤੀ, ਹੇ ਪ੍ਰਭੂ ਜੀ ਸਾਡਾ ਕਲਿਆਣ ਕਰੋ। ਹਜ਼ਾਰਾਂ ਸਿੱਖਾਂ ਨੇ ਸੇਵਾ ਕਰਕੇ ਪਰਮ ਗਤੀ ਪਾਈ ਹੈ, ਜਿਸ ਵਿਧੀ ਨਾਲ ਸਾਡੇ ਕਲੇਸ਼ ਮਿਟ ਜਾਣ, ਹੇ ਗੁਰੂ ਜੀ ਆਪਣੇ ਮੁੱਖ ਨਾਲ ਉਪਦੇਸ਼ ਕਰੋ। ਗੁਰੂ ਜੀ ਨੇ ਜਦ ਦ੍ਰਿੜ ਸ਼ਰਧਾ ਵੇਖੀ ਤਾਂ ਉਹਨਾਂ ਨੇ ਗਤੀਦਾਇਕ ਬਚਨ ਕਹੇ। ਪਿਛਲੇ ਜਨਮ ਵਿੱਚ ਜਿਸ ਨੇ ਦਾਨ ਦਿੱਤੇ ਸਨ, ਤਨ ਧਾਰ ਕੇ ਉਹਨਾਂ ਨੇ ਪਦਾਰਥ ਲੈ ਲਏ, ਉਹਨਾਂ ਦੀ ਦੇਹ ਅਰੋਗ ਰਹਿੰਦੀ ਹੈ ਅਤੇ ਉਹਨਾਂ ਨੂੰ ਸੁਸ਼ੀਲ ਪਤਨੀ ਮਿਲਦੀ ਹੈ ਅਤੇ ਆਗਿਆਕਾਰੀ ਪੁੱਤਰ ਪੈਦਾ ਹੁੰਦੇ ਹਨ। ਪਸ਼ੂ, ਮੱਝਾਂ, ਗਊਆਂ, ਧਨ, ਅੰਨ ਸਭ ਕੁਝ ਸੁੱਖ ਨਾਲ ਪ੍ਰਾਪਤ ਕਰਦਾ ਹੈ। ਪਿਛਲੇ ਜਨਮ ਦੇ ਪੁੰਨਾ ਕਰਕੇ ਜਨਮ ਧਾਰ ਕੇ ਇਸ ਵਾਰ ਸੁੱਖ ਭੋਗਦਾ ਹੈ। ਜੋ ਗੁਰਮੁਖ ਮਨੁੱਖ ਪਦਾਰਥ ਪਾਉਂਦਾ ਹੈ, ਉਹ ਜਨਮ ਸਹਿਤ ਨਿੱਜ ਨੂੰ ਸਕਾਰਤ ਕਰ ਲੈਂਦਾ ਹੈ। ਜਿੱਥੇ ਸਤਸੰਗਤ ਦਾ ਮੇਲ ਹੋਵੇ ਅਤੇ ਕਥਾ ਕੀਰਤਨ ਦਾ ਪ੍ਰਵਾਹ ਚੱਲਦਾ ਹੋਵੇ, ਉਹਨਾਂ ਨੂੰ ਚਾਰ ਪ੍ਰਕਾਰ ਦੇ ਭੋਜਨ ਛਕਾਓ, ਜਿਹੜੇ ਸਵਾਦੀ, ਥਿੰਦੇ, ਮਿੱਠੇ ਅਤੇ ਰਸਾਂ ਵਾਲੇ ਹੋਣ। ਪੰਗਤ ਵਿੱਚ ਬੈਠ ਕੇ ਵਰਤਾਓ, ਖੁਸ਼ ਹੋ ਕੇ ਬੜੇ ਆਦਰ ਨਾਲ ਛਕਾਓ। ਵਾਰ ਵਾਰ ਮਿੱਠੇ ਬਚਨ ਬੋਲੋ, ਚੰਗਾ ਭੋਜਨ ਦੇ ਕੇ ਤ੍ਰਿਪਤ ਕਰੋ। ਹੱਥ ਪੈਰ ਧੁਆ ਕੇ ਬਿਠਾਓ, ਧੁੱਪ ਅਤੇ ਮੁੜਕਾ ਹੋਣ 'ਤੇ ਪੱਖਾ ਝੱਲੋ। ਜਦ ਤੱਕ ਧਨ ਵਧੇਰੇ ਚੱਲ ਕੇ ਆਵੇ, ਤਦ ਤੱਕ ਨਿਤ ਸੰਤਾਂ ਨੂੰ ਭੋਜਨ ਛਕਾ ਕੇ ਤ੍ਰਿਪਤ ਕਰੋ। ਬਾਅਦ ਵਿੱਚ ਬਚਿਆ ਹੋਇਆ ਭੋਜਨ ਆਪ ਛਕੋ, ਪਵਿੱਤਰ ਨੂੰ ਮਹਾਂਪਵਿੱਤਰ ਬਣਾ ਦਿੰਦਾ ਹੈ। ਸਮੂਹ ਪਾਪਾਂ ਦਾ ਨਾਸ਼ ਹੋ ਜਾਵੇਗਾ, ਵਿਸ਼ਾਲ ਪੁੰਨਾਂ ਨੂੰ ਵਧਾਉਂਦੇ ਹਨ। ਇਸ ਵਿਧੀ ਅਨੁਸਾਰ ਜੇ ਨਿਤ ਨਾ ਹੋ ਸਕੇ ਤਾਂ ਮਹੀਨੇ ਵਿੱਚ ਜਿੰਨੇ ਤਿਉਹਾਰ ਵਾਲੇ ਦਿਨ ਆਉਂਦੇ ਹਨ, ਜਿਵੇਂ ਪੂਰਨਮਾਸ਼ੀ, ਮੱਸਿਆ, ਸੰਗਰਾਂਦ ਆਦਿ, ਜਿਹੜੇ ਕਈ ਪ੍ਰਕਾਰ ਦੇ ਹਨ, ਇਹਨਾਂ ਦਿਨਾਂ ਵਿੱਚ ਗੁਰਸਿੱਖਾਂ ਨੂੰ ਭੋਜਨ ਛਕਾਓ। ਜਦ ਹੱਥ ਧੋਣ ਜਾਂ ਚੁੱਲ੍ਹਾ ਕਰਨ ਜਾਣ, ਤਦ ਸਤਿਗੁਰੂ ਦਾ ਧਿਆਨ ਧਾਰਨ ਕਰਕੇ ਅਹੰਕਾਰ ਰਹਿਤ ਹੋ ਕੇ ਬੇਨਤੀ ਕਰੋ। ਹੱਥ ਜੋੜ ਕੇ ਹਿਰਦੇ ਵਿੱਚ ਇਸ ਤਰ੍ਹਾਂ ਕਹੋ, ਇਹ ਪ੍ਰਸ਼ਾਦ ਪ੍ਰਭੂ ਤੇਰਾ ਹੀ ਦਿੱਤਾ ਹੈ। ਸਭ ਸਿੱਖਾਂ ਨੂੰ ਵੰਦਨਾ ਕਰੋ, ਇਹ ਸਤਿਗੁਰਾਂ ਨੇ ਹੀ ਪ੍ਰਸ਼ਾਦ ਛਕਿਆ ਹੈ। ਇਸ ਤਰ੍ਹਾਂ ਸ਼ਰਧਾ ਧਾਰਨ ਕਰੋ। ਮਹੀਨੇ ਵਿੱਚ ਜਿੰਨੇ ਵੀ ਤਿਉਹਾਰ ਆਉਂਦੇ ਹਨ, ਜੇ ਇਹਨਾਂ ਦਿਨਾਂ ਵਿੱਚ ਭੋਜਨ ਛਕਾਉਣ ਦੀ ਸਮਰੱਥਾ ਨਾ ਹੋਵੇ, ਮੱਸਿਆ ਜਾਂ ਸੰਗਰਾਂਦ ਵਾਲੇ ਦਿਨ ਗੁਰਸਿੱਖਾਂ ਨੂੰ ਘਰ ਵਿੱਚ ਬੁਲਾ ਕੇ ਭੋਜਨ ਛਕਾ ਕੇ ਤ੍ਰਿਪਤ ਕਰੋ। ਫਿਰ ਚੰਗੇ ਕੱਪੜੇ ਬਣਾਓ ਅਤੇ ਸੰਤ ਜਾਂ ਸਿੱਖ ਜਿਸ ਨੂੰ ਵੀ ਦੁਖੀ ਵੇਖੋ, ਠੰਡ ਦੇ ਮੌਸਮ ਵਿੱਚ ਵਸਤਰ ਪਹਿਨਾਓ, ਰੂੰ ਪਾ ਕੇ ਲੇਪ ਤਲਾਈ ਤਿਆਰ ਕਰਵਾਓ ਅਤੇ ਨੰਗੇ ਵੇਖ ਕੇ ਕੰਬਲ ਦਿਓ, ਗਰੀਬਾਂ ਦੇ ਤਨ ਨੂੰ ਢਕੋ। ਇਸ ਪ੍ਰਕਾਰ ਅੰਨ ਅਤੇ ਵਸਤਰ ਦੇ ਇਹ ਦੋਵੇਂ ਦਾਨ ਕਰੋ। ਸਾਰੇ ਹੀ ਬੜੇ ਹਿੱਤ ਦੇ ਨਾਲ ਦਾਨ ਕਰਨ, ਆਪਣੀ ਸਮਰੱਥਾ ਅਨੁਸਾਰ ਦਾਨ ਕਰਨਾ ਸਾਰਿਆਂ ਦੇ ਯੋਗ ਹੈ, ਜਿਨ੍ਹਾਂ ਲੋਕਾਂ ਨੇ ਵੀ ਗ੍ਰਿਸਥ ਧਰਮ ਧਾਰਨ ਕੀਤਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਹੇ ਹਨ, ਜਿਹੜਾ ਕੋਈ ਆਪਣੇ ਸਰੀਰ ਨਾਲ ਜਿੰਨਾ ਵੀ ਉਹ ਕਰ ਸਕਦਾ ਹੈ ਦਾਨ ਵਿੱਚ ਦਿੰਦਾ ਹੈ, ਉਹ ਗ੍ਰਿਸਤੀ ਗੰਗਾ ਦੇ ਪਾਣੀ ਵਾਂ ਪਵਿੱਤਰ ਹੈ। ਗ੍ਰਿਸਤੀ ਦਾ ਦਾਨ ਕਰਨਾ ਹੀ ਵੱਡਾ ਧਰਮ ਹੈ। ਜਿਵੇਂ ਕਿਵੇਂ ਦਿਨ ਰਾਤ ਵਿੱਚ ਕਮਾਈ ਕਰਕੇ ਨੰਗੇ ਨੂੰ ਵਸਤਰ ਦੇਵੇ ਅਤੇ ਭੁੱਖੇ ਨੂੰ ਭੋਜਨ ਛਕਾਵੇ। ਪੁੰਨ ਹੋਰ ਕਈ ਪ੍ਰਕਾਰ ਦੇ ਹਨ, ਫਿਰ ਵੀ ਇਸ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਇਹ ਸ਼ਾਂਤਕੀ ਦਾਨ ਬੜਾ ਸੁਖਦਾਈ ਹੈ, ਭਗਤੀ ਪੈਦਾ ਕਰਦਾ ਹੈ ਅਤੇ ਸਾਰੇ ਕਸ਼ਟ ਦੂਰ ਹੁੰਦੇ ਹਨ। ਇਸ ਤਰ੍ਹਾਂ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਭਾਈ ਪੈੜੇ ਅਤੇ ਭਾਈ ਦੁਰਗੇ ਨੇ ਸਾਰਾ ਸੁਣਿਆ, ਵੰਦਨਾ ਕਰਕੇ ਆਪਣੇ ਘਰਾਂ ਨੂੰ ਚਲੇ ਗਏ, ਗੁਰੂ ਜੀ ਦੇ ਉਪਦੇਸ਼ ਨੂੰ ਕਮਾਉਣ ਲੱਗੇ। ਬਹੁਤ ਸਿੱਖ ਆਉਂਦੇ ਸਨ ਤਾਂ ਉਹਨਾਂ ਨੂੰ ਭੋਜਨ ਛਕਾਉਂਦੇ ਸਨ, ਬੜੇ ਆਦਰ ਨਾਲ ਬੁਲਾਉਂਦੇ ਸਨ ਅਤੇ ਵੱਡਾ ਪ੍ਰੇਮ ਧਾਰਨ ਕਰਦੇ ਸਨ। ਇਸ ਤਰ੍ਹਾਂ ਕਰਦਿਆਂ ਜਦ ਕਈ ਦਿਨ ਬੀਤ ਗਏ, ਤਿਉਹਾਰ ਵਾਲੇ ਦਿਨ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਖਰਚ ਬਹੁਤ ਸੀ ਪਰ ਘਰ ਵਿੱਚ ਆਮਦਨੀ ਥੋੜ੍ਹੀ ਸੀ, ਇਸ ਲਈ ਹੋਰ ਧਨ ਕਰਜ਼ ਲੈਣਾ ਪਿਆ। ਇੱਕ ਦਿਨ ਬਹੁਤ ਸੰਗਤ ਚੱਲ ਕੇ ਆਈ, ਘਰ ਵਿੱਚ ਕੁਝ ਨਹੀਂ ਸੀ ਜੋ ਸੰਗਤ ਨੂੰ ਛਕਾਉਂਦੇ। ਜਦ ਬਾਣੀ ਨੇ ਕਰਜ਼ਾ ਨਾ ਦਿੱਤਾ ਤਾਂ ਆਪਣੀ ਇਸਤਰੀ ਦੇ ਕੁਝ ਗਹਿਣੇ ਲਏ
ਉਹਨਾਂ ਗਹਿਣਿਆਂ ਨੂੰ ਵੇਚ ਕੇ ਭੋਜਨ ਤਿਆਰ ਕੀਤਾ ਅਤੇ ਸਾਰੀ ਸੰਗਤ ਨੂੰ ਭੋਜਨ ਛਕਾਇਆ। ਅਗਲੇ ਦਿਨ ਵਾਸਤੇ ਕੁਝ ਨਾ ਬਚਿਆ ਪਰ ਹਿਰਦਾ ਨਾ ਡੋਲਿਆ, ਧੀਰਜ ਰੱਖਿਆ। ਬਾਹਰ ਜਦ ਭੂਮੀ 'ਤੇ ਗਿਆ ਤਾਂ ਇੱਕ ਥਾਂ ਹੱਥ ਨਾਲ ਮਿੱਟੀ ਪੁੱਟੀ ਤਾਂ ਵੇਖਿਆ ਕਿ ਇੱਕ ਬਰਤਨ ਸੋਨੇ ਦੇ ਸਿੱਕਿਆਂ ਨਾਲ ਭਰਿਆ ਪਿਆ ਸੀ। ਉਸ ਬਰਤਨ ਨੂੰ ਕੱਢ ਕੇ ਘਰ ਲਿਆਇਆ, ਸਾਰਾ ਕਰਜ਼ਾ ਉਤਾਰ ਦਿੱਤਾ ਅਤੇ ਸਾਰੇ ਗਹਿਣੇ ਦੁਬਾਰਾ ਕਢਵਾ ਲਏ ਅਤੇ ਚੰਗਾ ਭੋਜਨ ਵੀ ਛਕਿਆ। ਮਨ ਵਿੱਚ ਇਹ ਜਾਣ ਲਿਆ ਪ੍ਰਭੂ ਜੀ ਨੇ ਧਨ ਦਿੱਤਾ ਹੈ, ਵਸਤਰ ਭੋਜਨ ਬਹੁਤ ਦਾਨ ਕੀਤਾ। ਗੁਰਬਾਣੀ ਪੜ੍ਹ ਕੇ ਭਗਤੀ ਕਰਦੇ ਸਨ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਆਉਂਦੇ ਸਨ। ਜਦ ਸਤਿਗੁਰੂ ਜੀ ਨੇ ਧਨ ਮਿਲਣ ਦੇ ਬਿਰਤਾਂਤ ਨੂੰ ਸੁਣਿਆ ਤਾਂ ਉਹਨਾਂ ਨੇ ਬਚਨ ਕੀਤੇ, ਜੋ ਵੰਡ ਕੇ ਖਾਂਦਾ ਹੈ ਵਾਹਿਗੁਰੂ ਉਸਦੇ ਘਰ ਕੋਈ ਥੁੜ ਨਹੀਂ ਆਉਣ ਦਿੰਦਾ, ਉਸਦੇ ਘਰ ਸਾਰੇ ਪਦਾਰਥ ਹੁੰਦੇ ਹਨ। ਉਹਨਾਂ ਨੇ ਸਤਨਾਮ ਸਿਮਰ ਕੇ ਗਤੀ ਪਾਈ ਅਤੇ ਅੰਤ ਸਮੇਂ ਗੁਰੂ ਜੀ ਨੇ ਸਹਾਇਤਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।